हाँ जी, स्वागत है जी तुहाडा साडे यूट्यूब चैनल ट्रैवलर सरदार से। तो अज मॉर्निंग राइड करना है पिंड दे खेतां वाल, ते बड़ा नज़ारा आ रहा। कोसी कोसी हजे धुप निकली हुई है राइडिंग करन दा, तो तुसी नज़ारा देख लो जी। मूरला झोना बढ़ने जट्टां ने, कुछ कुछ नहीं मैं लगता कणक बीजती, तो अद्धिया ने हजे जिन्होंने बासमती जो कोई होर वाहन वाला रह गया वाहन, वह भी लगभग तैयारियां ही है। इधरों सूरज जो बाहर आ रहे हैं, थोनू एक चीज दिखाना है जी। न्योला वो खड्ड च वड़ गया बराड़, इतने न्योला सीगा, मैनू देख के वो अंदर वड़ गया खड्ड च। बड़ा अजीब प्राणी है सप्प ते न्योले दी, कहिंदे दुश्मनी दीआं मिसालां जग अज भी दिंदा है। लड़दा लुड़दा तां नहीं आपां कदे देखिआ सप्प ते न्योला, पर सुणिआ बहुत आ कहानियां दे विच। इक कहानी सीगी, पता नहीं किहड़ी किताब च सीगी, सानूं दूजी च कि तीजी च सी, कहिंदे इक घरदिआं ने न्योला रख्या होइआ सी, ते उन्हां दा एक छोटा जिहा जवाक सीगा। एक दिन जिहड़ी उहदी जवाक दी माँ सी उह बाहर गई, ते प्यो तां पहले ही काम ते जांदा हुंदा सी, ते जदों आउंदी है वापस तां न्योले दे मूँह नूं खून लग्गिआ होइआ सी। उहनूं लग्गिआ वी जवाक मारता ने न्योले ने, तां उह घड़ा जिहड़ा उहदे चक्किआ होइआ सी उहदे सिर 'च मार के ते न्योले नूं मार दिंदी है। पर जद अंदर जांदी है तां देखदी है मुंडा उहदा उवें पिंघे 'ते पिआ, ते कोले एक सप्प मरिया होया जिहड़ा उहदे पिंघे वल जा रहा सी। तां फिर उहनूं बड़ा पछतावा हुंदा कि उहने न्योला क्यों मरिया। आ अपने खेत आ बई, इधर उथों तक है तां थोड़े ही है, 2-2.5 किले। इधर भी कणक दी बिजाई चली जांदी है भाई। किसी ने खड़ी गाजर बीजिया, मैनू पता नहीं सही मायने च की है, ये कह रहे खड़ी सरों है। खेती का कम घट करी दे भाई, हूँ करी दे मैं तो आप चेता ही नहीं, कि ठेके से ही आवान जो मैं जमे आवान नहीं। पिंड दियाँ किकर टालियाँ मन पाँदियाँ बड़िया, आपदे पिंड तो हुण दूजे पिंड चल के आ गया। डेले वाली कहिंदे आ, छोटा जिहा पिंड है, रामू वाला भी इहदा दूजा नाम हैगा। इतिहास इत्थों दे पिंड दा दसदे ने कि इत्थे दूजे पातशाह आए सी, गुरू अंगद देव जी महाराज, खणी तीजे पातशाह सी, मैं हुण चेते च नहीं गा। सो गुरद्वारा साहिब बणिआ होइआ आ पिंड दे सिवें आ गए, जिथे एक दिन बंदे ने आखरी यात्रा पूरी करन आउणा हुंदा। ते नाल ही इहदे स्कूल है, ते एक टोबा टोबा इह अज तों 2-3 साल पहलां तां बड़ा साफ हुंदा सीगा, क्योंकि उदों लोक नवाउंदे सी मझां हजे, पर हुण तां गब जम्मी पई है, वरतों 'च नहीं गा। घरे घरे मच्छी मोटरां लग गईआं, ते कौन टोबिआं नूं पुछदा।
ਇਹ ਜਿਹੜਾ ਰਾਹ ਦੀ ਹੁਣ ਸਿੱਧਾ ਮੱਤੇ ਨੂੰ ਜਾਂਦਾ ਸੂਰਜ ਜਿਹੜਾ ਕਿ ਸੱਜੇ ਪਾਸੇ ਸੀਗਾ ਹੁਣ ਧਾਮ ਵਾਲੇ ਪਾਸੇ ਆ ਗਿਆ ਇੱਥੋਂ 3 ਕਿਲੋਮੀਟਰ ਮੱਤਾ ਰਹਿ ਗਿਆ ਸੋ ਡੇਲਿਆਂ ਦੀ ਰਾਤ ਮਿੱਤਰ ਇੱਕ ਕਵਿਤਾ ਲਿਖੀ ਸੀਗੀ ਸੋਹਣੀ ਲੱਗੀ ਤਾਂ ਦੱਸੋ ਕਿਵੇਂ ਸੀ ਕਹਿੰਦਾ ਨਾਗ ਵਾਂਗੂ ਜ਼ੁਲਫਾਂ ਖਿਲਾਰ ਸੀਗੀ ਰੱਖਦੀ ਚੋਬਰਾਂ ਦਾ ਖੂਨ ਕਹਿੰਦੇ ਮੁਟਿਆਰ ਸੀਗੀ ਚੱਖਦੀ ਚੜ੍ਹਦੀ ਜਵਾਨੀ ਵਾਂਗ ਅੰਗਿਆਰ ਸੀਗੀ ਭੱਖਦੀ ਕੋਸਾ ਮੀਲ ਖੜ੍ਹਾ ਬੰਦਾ ਡੰਗ ਹੇਠ ਆ ਜਾਏ ਕਿ ਉਹਦੀ ਇੰਨੀ ਦੂਰ ਤੀਕ ਮਾਰ ਸੀਗੀ ਅੱਖਦੀ ਕਿ ਉਹਦੀ ਇੰਨੀ ਦੂਰ ਤੀਕ ਮਾਰ ਸੀਗੀ ਅੱਖਦੀ ਵਾਹ ਵਾਹ ਇਹ ਹੈ ਜੀ ਪਿੰਡਾਂ ਦੀ ਖੂਬਸੂਰਤੀ ਵਲਖਾਨੀਆਂ ਭੀੜੀਆਂ ਸੜਕਾਂ ਆਸੇ ਪਾਸੇ ਖੇਤ ਅਤੇ ਵਿੱਚ ਵਿੱਚ ਦੀ ਕੋਈ ਟਾਵਾਂ ਟਾਵਾਂ ਜਦੋਂ ਦਰੱਖਤ ਆਉਂਦਾ ਤਾਂ ਇੰਝ ਲੱਗਦਾ ਜਿਵੇਂ ਮਿਰਜ਼ਾ ਸਾਹਿਬਾਂ ਦੇ ਪੱਟ 'ਤੇ ਸਿਰਹਾਣਾ ਲਾ ਕੇ ਜੰਡ ਹੇਠ ਸੁੱਤਾ ਪਿਆ ਹੋਵੇ ਸੋ ਮਿਰਜ਼ੇ ਦੀ ਇੱਕ ਲਾਈਨ ਚੇਤੇ ਆਉਂਦੀ ਹੈ ਮੈਨੂੰ ਜਦੋਂ ਮਿਰਜ਼ਾ ਸਾਹਿਬਾਂ ਨੂੰ ਲੈਣ ਲਈ ਘਰੋਂ ਨਿਕਲਦਾ ਤਾਂ ਉਹਦੀ ਮਾਂ ਉਹਨੂੰ ਕਹਿੰਦੀ ਹੈ ਜੱਟ ਚੜ੍ਹਦੇ ਮਿਰਜ਼ੇ ਖਾਨ ਨੂੰ ਮਾਂ ਮੱਤ ਦਿੰਦੀ ਖਲੀ ਸ਼ੇਰ ਸੱਪਾਂ ਦੀ ਦੋਸਤੀ ਵੇ ਭਾਈ ਨਾ ਕਰ ਤੂੰ ਅੜੀ ਹੁਣ ਮਿਰਜ਼ਾ ਯਾਦ ਆ ਹੀ ਗਿਆ ਤਾਂ ਤੁਹਾਨੂੰ ਇੱਕ ਸਾਹਿਬਾਂ ਦੇ ਹੁਸਨ ਦੀ ਗੱਲ ਸੁਣਾ ਦਈਏ ਕਹਿੰਦੇ ਸਾਹਿਬਾਂ ਬਾਣੀ ਦੀ ਹੱਟ 'ਤੇ ਸ਼ਾਇਰ ਪੀਲੂ ਲਿਖਦਾ ਬਈ ਉਹਦਾ ਹੁਸਨ ਐਡਾ ਵਾਕਮਾਲ ਸੀ ਕਿ ਜੱਟ ਨੂੰ ਆਪਦੇ ਬਲਦ ਭੁੱਲ ਜਾਂਦੇ ਸੀ ਉਹਨੂੰ ਦੇਖ ਕੇ ਅਤੇ ਇੱਕ ਵਾਰ ਕੀ ਹੈ ਸਾਹਿਬਾਂ ਬਾਣੀ ਦੀ ਹੱਟ 'ਤੇ ਤੇਲ ਲੈਣ ਗਈ ਸੀ ਤਾਂ ਬਾਣੀਏ ਨੇ ਤੇਲ ਦੇ ਭੁਲਾਵੇਂ ਸ਼ਹਿਦ ਲੱਟ ਦਿੱਤਾ ਉਹਨੂੰ ਸੋ ਐਸੀ ਸੀ ਸਾਹਿਬਾਂ ਦਾ ਹੁਸਨ ਖੂਬਸੂਰਤੀ ਕਹਿੰਦਾ ਪਿੰਡ ਦੀ ਸੜਕੇ ਸੜਕੇ ਤੁਰਿਆ ਡਾਇਰੈਕਟਰ ਜਾਵੇ ਨੀ ਮੈਂ ਅੱਜ ਹੀ ਛੱਡਾਂ ਤਖ਼ਤ ਹਜ਼ਾਰਾ ਜੇ ਤੂੰ ਚੂਰੀ ਲੈ ਕੇ ਆਵੇ ਨੀ ਜੇ ਤੂੰ ਚੂਰੀ ਲੈ ਕੇ ਆਵੇ ਨੀ ਉਹ ਬਾਈ ਦੇ ਘੋੜੇ ਰੱਖੇ ਹੋਏ ਆ ਅਤੇ ਉਹਨਾਂ ਦੀ ਦੌੜ ਲਵਾ ਰਹੇ ਨੇ ਵਾੜੇ ਦੇ ਵਿੱਚ ਵਿੱਚ ਹੀ ਮੇਰੇ ਲਈ ਥੋੜ੍ਹਾ ਜਿਹਾ ਉੱਪਰ ਆ ਪਿੰਡ ਨਹੀਂ ਤਾਂ ਪੰਜਾਬ ਵੜਦੇ ਘੋੜੇ ਲਓ ਵੀ ਮਿੱਤਰੋ ਆਪਣਾ ਚੌਥਾ ਪਿੰਡ ਹੈ ਵੀ ਲਓ ਜੀ ਆਪਾਂ ਪਹੁੰਚ ਗਏ ਹਾਂ ਧੰਨ ਬਾਬਾ ਜੋਗੀ ਪੀਰ ਦੇ ਦਰਬਾਰ ਜਿਹੜਾ ਕਿ ਢਹਿ ਪੀਰੀ ਸੜਕ 'ਤੇ ਸਥਿਤ ਹੈ ਤੋਂ ਆ ਜੀ ਹੁਣ ਸੜਕ ਜਾਂਦੀ ਹੈ ਮੱਤੇ ਤੋਂ ਜਿੱਤ ਗੱਲ ਆਪਣੇ ਆਪਦੇ ਪਿੰਡ ਆ ਸਾਡਾ ਕਿਸੇ ਵੇਲੇ ਸਕੂਲ ਹੋਇਆ ਕਰਦਾ ਤਾਂ PPS ਮੱਤਾ ਇੱਥੇ ਮੈਂ ਪੜ੍ਹੀਆਂ ਭਾਈ ਪਹਿਲੀ ਤੋਂ ਲੈ ਕੇ ਚੌਥੀ ਤੱਕ 4 ਸਾਲ ਪੜ੍ਹੇ ਨੇ ਸਕੂਲ ਬੜੇ ਬਦਲੇ ਨੇ ਛੋਟੇ ਹੁੰਦੇ ਨੇ 13 ਗੁਰੂ ਘਟਾਲ ਸੀਗਾ ਇੱਕ ਪਬਲਿਕ ਸਕੂਲ ਉੱਥੇ ਲਾਇਆ ਸਾਲ ਕੁ ਫਿਰ ਇੱਥੇ ਆ ਗਏ ਇੱਥੇ 4 ਕੁ ਸਾਲ ਲਾਏ ਅਤੇ ਫਿਰ ਇੱਕ ਮੱਤੇ ਹੀ ਹੋਰ ਖੁੱਲ੍ਹਿਆ ਸੀਗਾ ਪਬਲਿਕ ਸਕੂਲ ਉੱਥੇ ਲੱਗੇ ਉੱਥੇ 3 ਸਾਲ ਲਾਏ ਫਿਰ ਪਿੰਡ ਲੱਗ ਗਏ ਸਰਕਾਰੀ ਸਕੂਲ 'ਚ 8ਵੀਂ ਤੋਂ 10ਵੀਂ ਉੱਥੇ ਕੀਤੀ ਅਤੇ 11ਵੀਂ 12ਵੀਂ ਫਿਰ ਮੱਤੇ ਆ ਗਏ ਸੀਨੀਅਰ ਸੈਕੈਂਡਰੀ 'ਚ ਸਰਕਾਰੀ 'ਚ ਸੋ ਇਸ ਰਾਹ ਕਿ ਗੈਲ ਬੜੀਆਂ ਯਾਦਾਂ ਜੁੜੀਆਂ ਹੋਈਆਂ ਨੇ ਰਾਂਝੇ ਨੇ ਕਹਿੰਦੇ 12 ਸਾਲ ਮੱਝੀਆਂ ਚਰਾਈਆਂ ਸੀ ਝੰਗ ਅਸੀਂ ਇੱਥੇ 7-8 ਸਾਲ ਸਾਈਕਲ ਹੱਕਿਆ ਹੋਇਆ ਮੂੰਹ ਮੰਤਰਾ ਤਾਂ ਪੂਰੀ ਤਰ੍ਹਾਂ ਬਦਲ ਹੀ ਚੁੱਕਿਆ ਸੜਕ ਦਾ ਸੋ ਆ ਸਫੈਦਿਆਂ ਦਾ ਛੋਟਾ ਜਿਹਾ ਜੰਗਲ ਕਹਿ ਲਓ ਤੁਸੀਂ ਉਹ ਸਫੈਦਾ ਰੁੱਖ ਤਾਂ ਨਹੀਂ ਪੰਜਾਬ ਦਾ ਕਹਿੰਦੇ ਬਈ ਪਾਣੀ ਬਹੁਤ ਪੀਂਦਾ ਇਹ ਪੰਜਾਬ ਕੀ ਤਬਾਹੀ ਕੇ ਲਈ ਪੰਜਾਬ ਮੇਂ ਲਿਆਂਦਾ ਗਿਆ ਥਾ ਪਰ ਚਲੋ ਜੋ ਵੀ ਹੈ ਰੁੱਖ ਤਾਂ ਰੁੱਖ ਹੈ ਸੋ ਇੱਥੇ ਬੜੀਆਂ ਸਾਰੀਆਂ ਮੱਟੀਆਂ ਸਮਾਧਾਂ ਬਣੀਆਂ ਹੋਈਆਂ ਨੇ
ਆ ਜੀ ਉਹ ਸੰਦਾ ਜਿਹੜਾ 25 ਪਿੰਡਾਂ ਨੂੰ ਬਿਜਲੀ ਦਿੰਦਾ ਪੰਜਾਬ ਸਾਡੇ ਇਲਾਕੇ ਦੇ 25 ਤਾਂ ਬਾਹਲੇ ਹੋ ਗਏ ਉਹਨਾਂ ਦਾ 8-9 ਪਿੰਡਾਂ ਨੂੰ ਬਿਜਲੀ ਜਾਂਦੀ ਹੈ ਇੱਥੋਂ 66 KV ਗ੍ਰਿੱਡ ਆਹ ਮੱਤੇ ਦਾ ਸ਼ਮਸ਼ਾਨ ਘਾਟ ਹੈ ਜੀ ਇੰਨਾ ਸੋਹਣਾ ਬਣਿਆ ਹੋਇਆ ਸੀਗਾ ਵਿੱਚੋਂ ਕਿ ਅਸੀਂ ਹੱਸਦੇ ਹੁੰਦੇ ਸੀ ਸਕੂਲ ਲੰਘਦੇ ਹੋਏ ਕਿ ਭੂਤਾਂ ਇੱਥੋਂ ਭੱਜਦੀਆਂ ਤੱਕ ਹੀ ਇੱਥੇ ਆ ਕੇ ਰਹਿੰਦੀਆਂ ਹੋਣਗੀਆਂ ਕਿ ਸੋਹਣਾ ਇੰਨਾ ਬਣਿਆ ਹੋਇਆ ਸੋ ਮੱਤੇ ਪਿੰਡ ਦੇ ਲੋਕਾਂ ਨੂੰ ਇਹਦੀ ਦਾਤ ਦੇਣੀ ਬਣਦੀ ਇਹਦੀ ਬਹੁਤ ਰੀਝਾਂ ਲਾਈਆਂ ਉਹਨਾਂ ਨੇ ਪਿੰਡ ਨੂੰ ਸਜਾਉਣ ਦੀਆਂ ਸੋ ਇੱਕ ਗੱਲ ਭੁੱਲ ਗਿਆ ਪਿੱਛੇ ਸਮਾਧਾਂ ਨੂੰ ਦੇਖ ਕੇ ਇੱਕ ਸ਼ਾਇਰੀ ਯਾਦ ਆਈ ਸੀ ਕਿਉਂਕਿ ਤੁਹਾਨੂੰ ਪਤਾ ਆਪਾਂ ਸ਼ੇਰੋ ਸ਼ਾਇਰੀ ਦੇ ਵੀ ਥੋੜ੍ਹੇ ਬਹੁਤ ਚੰਗਿਆੜੇ ਕੱਢ ਲੈਂਦੇ ਸੋ ਕਹਿੰਦਾ ਇੰਨੀ ਪੱਕੀ ਹੋ ਗਈ ਤੇਰੀ ਮੇਰੇ ਦਿਲ ਵਿੱਚ ਯਾਦ ਨਹੀਂ ਜਿਵੇਂ ਪਿੰਡ ਵਿੱਚ ਬਣੀ ਹੋਵੇ ਕਿਸੇ ਸ਼ਹੀਦ ਦੀ ਸਮਾਧ ਨਹੀਂ ਸੋ ਇਹ ਲੈਣਾ ਇੱਦਾਂ ਹੀ ਬਣ ਜਾਂਦੀਆਂ ਤੁਸੀਂ ਜਦੋਂ ਇਕੱਲੇ ਸਫ਼ਰ 'ਤੇ ਨਿਕਲਦੇ ਹੋ ਜਾਂ ਇਕੱਲੇ ਤੁਰਦੇ ਫਿਰਦੇ ਹੋ ਆਪਦੇ ਇਕੱਲ ਨਾਲ ਸਮਾਂ ਬਿਤਾਉਂਦੇ ਹੋ ਤਾਂ ਤੁਹਾਡੇ ਅੰਦਰੋਂ ਸ਼ਾਇਰੀ ਫੁੱਟਣ ਲੱਗ ਪੈਂਦੀ ਹੈ ਤੁਹਾਡੇ ਅੰਦਰੋਂ ਸੋਹਣੀਆਂ ਗੱਲਾਂ ਫੁੱਟਣ ਲੱਗ ਪੈਂਦੀਆਂ ਤੁਸੀਂ ਦੁਨੀਆ ਦੀ ਖੂਬਸੂਰਤੀ ਨੂੰ ਅਲੱਗ ਨਜ਼ਰੀਏ ਨਾਲ ਦੇਖਣ ਲੱਗ ਜਾਂਦੇ ਹੋ ਕਿਉਂਕਿ ਜਦੋਂ ਤੁਹਾਡੇ ਕੋਈ ਨਾਲ ਹੁੰਦਾ ਤੁਹਾਨੂੰ ਗੱਲਾਂ 'ਚੋਂ ਵਿਹਲ ਨਹੀਂ ਮਿਲਦੀ ਉਹੀ ਦਿਨ ਭਰਦੀਆਂ ਹੋਏ ਤੂੰ ਉਹ ਦੇਖਿਆ ਫਲਾਨਾ ਧਮਕਾ ਸੋ ਸਵਾਦ ਨਹੀਂ ਆਉਂਦਾ ਦੁਨੀਆ ਦਾ ਬਹੁਤੀਆਂ ਗੱਲਾਂ ਤੁਸੀਂ ਦੇਖੋ ਜਦੋਂ ਕਿਸੇ ਦੇ ਨਾਲ ਜਾਂਦੇ ਹੋ ਜਿੱਥੇ ਰੋਜ਼ ਤਾਂ ਤੁਸੀਂ ਆਸੇ ਪਾਸੇ ਦੀਆਂ ਚੀਜ਼ਾਂ ਇਗਨੋਰ ਕਰ ਦਿੰਦੇ ਹੋ ਤਾਂ ਜਦੋਂ ਤੁਸੀਂ ਇਕੱਲੇ ਸਫ਼ਰ ਕਰਦੇ ਹੋ ਤੁਹਾਨੂੰ ਐਂ ਲੱਗਦਾ ਯਾਰ ਆਹ ਕਿਹੜੇ ਵੇਲੇ ਪੈ ਗਿਆ ਇੱਥੇ ਇਹ ਸਾਡੇ ਨਾਲ ਹੋਈਆਂ ਬੜੀ ਵਾਰੀ ਸੋ ਤਾਂ ਕਹਿ ਰਿਹਾ ਆਪਦੇ ਆਪ ਨਾਲ ਵੀ ਸਮਾਂ ਬਿਤਾਉਣਾ ਬੰਦੇ ਨੂੰ ਚਾਹੀਦਾ ਸੋਹਣੀ ਗੱਲ ਹੁੰਦੀ ਹੈ ਤੁਸੀਂ ਜਦੋਂ ਵੀ ਬੰਦਾ ਇਕੱਲਾ ਸਮਾਂ ਬਿਤਾਉਂਦਾ ਤਾਂ ਆਪਦੇ ਆਪ 'ਚੋਂ ਕੋਈ ਵੱਖਰਾ ਹੁਨਰ ਕੱਢ ਲਿਆਉਂਦਾ ਲਓ ਜੀ 4-5 ਪਿੰਡਾਂ ਦਾ ਗੇੜਾ ਕੱਢ ਕੇ ਘਰ ਆ ਚੁੱਕੇ ਹੁਣ ਛਕਦੇ ਹਾਂ ਪ੍ਰਸ਼ਾਦੇ ਅਤੇ ਥੋਥੋਂ ਲੈਂਦੇ ਹਾਂ ਅਲਵਿਦਾ ਫਿਰ ਮਿਲਾਂਗੇ ਕਿਸੇ ਇਸੇ ਤਰ੍ਹਾਂ ਦੇ ਸਫ਼ਰ 'ਚ ਉਹਨਾਂ ਤੱਕ ਰੱਬ ਰਾਖਾ